देखो, तो लोगों की आवाज़ है जी कि पंजाब का डिप्टी सीएम जिहड़ा जी वो लगना चाहिए, तो पर ये फैसला हाईकमान करेगी जी। देखो, कौन नहीं तरक्की करनी चाहता, हरेक बंदा चाहता कि मैं तरक्की करा। एज ए MLA जिहड़ी भी सच्चे पातशाह ने बख्शिश की है, सेवा कर रहे हैं और ग्राउंड लैवल पर कर रहे हैं और हर वक्त लोगों के बीच रहीदा जी। सो सिर्फ एको बंदे की तमन्ना होंगी है कि मैं अगे वधा। मैं पहला ही गल कह के हटिया कि तरक्की कौन नहीं करना चाहता, हरेक इंसान चाहता कि तरक्की। सब तो पहली गल तो सी MLA बनना, MLA बन के सेवा कर रहे हैं, हरेक बंदा चाहता कि तरक्की करनी। पर यह फैसला साढ़े आम पार्टी के कन्वीनर अरविंद केजरीवाल जी और साढ़े मुख्यमंत्री सत्कारयोग भगवंत मान जी का फैसला है। उन्होंने जो फैसला जो करेगा उस प्रवान है जी, असं क्योंकि सेवा करने लिए बने हैं जी। विरोधियों ने फोटो एडिट करके मिर्चा वाली फोटो हटा के मिर्चा हटा के उत्ते कछू गुमा बैठाता, ठीक है जी, जां एक ते मगरमच्छ लाता, बड़ा कुछ किया। तीन चार फोटो उन्होंने एडिट कीतियां ने, कुछ फोटो ओरिजिनल ने किंतु परंतु किया मैं क्यों देख रहा। सो विरोधियों का काम है जी, जिहड़े विरोधी ने जी, विरोधी AC कमरे च बह के सिर्फ पोस्टा वो भी आप नहीं जी अपने चेले बालकियां तो पोस्टा पाउंदे, पर फिर भी मैं वो IT सैल का धन्यवाद करदा जिहड़े घरे बह के मेरी प्रमोशन कर रहे हैं, मेरी पब्लिसिटी बढ़ा रहे हैं ताकि घर घर च पता लग जाए भी देव मान कौन है। मैं तुसी जिहड़ा हैगा दावेदारी की गई है भी जिहड़ा हैगा डिप्टी CM बनाया जाए, किस तरह देखते हो, किहड़े किहड़े गल्लां नूं लै के दावेदारी की? देखो, कल इंडियन एक्सप्रैस की एक खबर सी जिन्हां ने पंजाब के हड़ां नूं लै के बहुत वड्डी कवरेज की है और मेरे नाल भी लंबा समा फोन पर गलबात करके मैं उन्होंने गल कही सी। देखो, तो लोगों की आवाज़ है जी कि पंजाब का डिप्टी CM जिहड़ा जी वो लगना चाहिए, तो पर यह फैसला हाईकमान करेगी जी, साढ़े सत्कारयोग मुख्यमंत्री भगवंत मान साहब और साड़ी पार्टी के कन्वीनर और दिल्ली के मुख्यमंत्री अरविंद केजरीवाल जी। तो देखो, कौन नहीं तरक्की करनी चाहता, हरेक बंदा चाहता कि मैं तरक्की करा। एज ए MLA जिहड़ी भी सच्चे पातशाह ने बख्शिश की है, सेवा कर रहे हैं और ग्राउंड लैवल पर कर रहे हैं और हर वक्त लोगों के बीच रहीदा जी। सो सिर्फ एको बंदे की तमन्ना होंगी है कि मैं अगे वधा। सो कितना कितने ये जिहड़ी गल है इनू उन्होंने इस तरीके लिखता कि मैं चाहना, मेरी इस तरह की कोई भावना नहीं है, मैं पार्टी का एक वफादार सिपाही हाँ और पार्टी के हमेशा नाल हाँ जी, पहले दिन तो नाल हाँ। 26 नवंबर 2012 में पार्टी बनी है, पहले दिन तो पार्टी के नाल हाँ और पार्टी का एक वफादार सिपाही होने के नाते मेरा एक कमीशन है जी, वो है जी अरविंद केजरीवाल को प्राइम मिनिस्टर बनाना और भगवंत मान साहब बतौरे चीफ मिनिस्टर बहुत बाकमाल काम कर रहे हैं। मैं उन्होंने चढ़ती कला की अरदास करता, सच्ची पातशाह उन्होंने तंदुरुस्ती बख्शन कि असी सारे मिलकर पंजाब की सेवा करिए। अनाउंस भी किया इलेक्शन तो पहला कि डिप्टी CM? हाँ जी, ये 2017 की इलेक्शन भी अनाउंस किया और 2022 की इलेक्शन भी चर्चा रही है। आने वाला जो सनैरी बाकी पार्टियां भी दस रहा, क्योंकि पंजाब एक ऐसी स्टेट है जिथे ऐसी समाज की आबादी सब तो वध है जी, कितना कितने ये समाज दबिया कुचलिया जिन्होंने सिर्फ वोटों लिए यूज किया जाता, वरत्या जाता, उस तो बाद भुल जाते। साड़ी पार्टी बहुत बरीकी नाल गरीब समाज के उपर काम कर रही है और अगे असी काम करना, असी चाहते कि पंजाब दे विचों गरीबी खत्म होवे और आम घर के बच्चे बच्चियां पढ़ लिख के ऑफिसर बन, अच्छे अच्छे बिजनेसमैन बन और अच्छा कारोबार अपना सद्दा होवे, साडे मन की भावना। तो उस भावना के नाल ही असी चाहते हैं कि हरेक ਉਹਦਾ ਜਿਹੜਾ ਬਣਦਾ ਹੱਕ ਮਿਲੇ। ਹਾਈਕਮਾਂਡ ਵੱਲੋਂ ਦਲਿਤ ਡਿਪਟੀ CM ਤਾਂ ਬਣਾਉਣਾ ਪਏਗਾ, ਤੁਸੀਂ ਕਿੱਥੇ ਰੱਖਦੇ ਹੋ ਵੀ ਤੁਹਾਡੀ ਜਿਹੜੇ ਹੈਗਾ ਕਿੱਥੇ ਤੱਕਰ ਤੁਹਾਡਾ? ਦੇਖੋ, ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਕਿ ਤਰੱਕੀ ਕੌਣ ਨਹੀਂ ਕਰਨਾ ਚਾਹੁੰਦਾ, ਹਰੇਕ ਇਨਸਾਨ ਚਾਹੁੰਦਾ ਕਿ ਤਰੱਕੀ ਕਰ। ਸਭ ਤੋਂ ਪਹਿਲੀ ਗੱਲ ਤਾਂ ਸੀਗੀ MLA ਬਣਨਾ, MLA ਬਣ ਕੇ ਹੁਣ ਸੇਵਾ ਕਰ ਰਹੇ ਹਾਂ, ਹਰੇਕ ਬੰਦਾ ਚਾਹੁੰਦਾ ਕਿ ਤਰੱਕੀ ਕਰਨੀ। ਪਰ ਇਹ ਫੈਸਲਾ ਸਾਡੇ ਆਮ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਸਤਿਕਾਰਯੋਗ ਭਗਵੰਤ ਮਾਨ ਜੀ ਦਾ ਫੈਸਲਾ ਹੈ। ਉਹਨਾਂ ਨੂੰ ਜੋ ਫੈਸਲਾ ਜੋ ਕਰੇਗਾ ਉਸ ਪ੍ਰਵਾਨ ਹੈ ਜੀ, ਅਸੀਂ ਕਿਉਂਕਿ ਸੇਵਾ ਕਰਨ ਲਈ ਬਣੇ ਹਾਂ ਜੀ, ਕਿਸੇ ਅਹੁਦੇ ਵਾਸਤੇ ਨਹੀਂ ਕਿ ਜੀ ਕਿਸੇ ਅਹੁਦੇ 'ਤੇ ਆਪਾਂ ਜਾਣਾ ਹੈ ਔਰ ਉਹ ਅਹੁਦੇ ਲਈ ਕੰਮ ਕਰਨਾ। ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਵਿਧਾਨ ਸਭਾ ਨਾਭਾ ਦੇ ਲੋਕਾਂ ਲਈ, ਮੈਂ 24 ਘੰਟੇ ਖੜ੍ਹਾਂ ਜੀ। ਤੁਸੀਂ ਦੇਖੋਗੇ ਕਿ ਪਿਛਲੇ 40 ਸਾਲ ਦਾ ਟਰੈਪ ਰਿਕਾਰਡ ਦੱਸ ਰਿਹਾ ਜੀ ਕਿ ਜਦੋਂ ਬਰਸਾਤ ਆਉਂਦੀ ਸੀ 2-2, 3-3 ਦਿਨ ਪਾਣੀ ਖੜ੍ਹਾ ਰਹਿੰਦਾ ਸੀ, ਹੁਣ ਉਹੀ ਨਾਭਾ ਜੀ, ਅਸੀਂ ਸਿਰਫ 25% ਕੰਮ ਹੋਇਆ, ਹਲੇ ਬਾਕੀ ਕੰਮ ਚੱਲ ਰਿਹਾ। ਨਾਭਾ ਸ਼ਹਿਰ ਦੇ ਵਿੱਚ ਪਾਣੀ ਖੜ੍ਹਨਾ ਬੰਦ ਹੋ ਗਿਆ। CSR ਦੇ ਵਿੱਚੋਂ 2 ਕਰੋੜ ਰੁਪਏ ਦੀ ਮਸ਼ੀਨਰੀ ਜਿਹੜੀ ਆ, ਆਟੋ ਜਿਹੜੀ ਆ, ਪੌਪ ਮਸ਼ੀਨ, ਟਰੈਕਟਰ ਟਰਾਲੀਆਂ, 3 ਉਹ ਦੂਜੀ ਗੰਦ ਕੱਢਣ ਵਾਲੀ ਮਸ਼ੀਨ, 2 ਕਰੋੜ ਰੁਪਏ ਦੇ ਆਸ ਪਾਸ ਉਹਦੀ ਕੀਮਤ ਆ। CSR ਦੇ ਵਿੱਚੋਂ ਪਹਿਲੀ ਵਾਰ ਇਹ ਕਿਸੇ ਨਗਰ ਕੌਂਸਲ ਕੋਲ ਆਈ ਹੈ ਜੀ। ਔਰ ਹੁਣ ਅਸੀਂ ਨਾਭਾ ਵਿਧਾਨ ਸਭਾ ਦੇ ਵਿੱਚ ਜਿੰਨੇ ਬੱਸ ਸਟੈਂਡ ਨੇ ਜੀ, ਪੂਰੇ ਵਿਧਾਨ ਸਭਾ, ਚਾਹੇ ਉਹ ਮੇਨ ਰੋਡਾਂ ਨੇ ਚਾਹੇ ਉਹ ਲਿੰਕ ਰੋਡਾਂ ਨੇ,
ਉਹ ਬੱਸ ਸਟੈਂਡ ਅਸੀਂ ਸਾਰੇ ਨਵੇਂ ਬਣਾ ਰਹੇ ਹਾਂ, ਵੀ ਸੀ ਐੱਸ ਆਰ ਦੇ ਵਿੱਚ ਬਣਾ ਰਹੇ ਹਾਂ, ਠੀਕ ਹੈ ਨਾ ਜੀ। ਔਰ ਹੁਣ ਸੀ ਐੱਸ ਆਰ ਦੇ ਵਿੱਚ ਮੈਂ ਬੇਨਤੀ ਕੀਤੀ ਐੱਸ ਡੀ ਐੱਮ ਸਾਹਿਬ ਦੇ ਥਰੂ ਕਿ ਸਾਨੂੰ ਲੋੜਵੰਦ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਤਿਆਰ ਕਰਕੇ ਦਿਓ, ਯਾਨੀ ਕਿ ਮਨ ਦੇ ਵਿੱਚ ਇਹ ਭਾਵਨਾ ਕਿ ਐਜ਼ ਏ ਇਨਸਾਨੀਅਤ ਮੈਂ ਨੈਚੁਰਲ ਪੋਲੀਟਿਕਸ ਕਰਨੀ ਚਾਹੁੰਦਾ ਜੀ, ਮੈਂ ਬਨਾਵਟੀ ਪੋਲੀਟਿਕਸ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਜਿਹੜੀ ਵਿਰੋਧੀ ਕਰਦੇ ਆ, ਮੈਂ ਨੈਚੁਰਲ ਜਿਹੜਾ ਮੇਰਾ ਸੁਭਾਅ ਆ ਸੁਭਾਅ ਦੇ ਮੁਤਾਬਕ ਮਿਲਦੀ ਪੋਲੀਟਿਕਸ ਕਰਨੀ ਚਾਹੁੰਦਾ। ਪੋਲੀਟਿਕਸ ਕੀ ਹੈ ਜੀ, ਰਾਜਨੀਤੀ ਕੀ ਹੈ, ਰਾਜ ਕਰਨ ਦੀ ਨੀਤੀ, ਨੀਤੀ ਇਹ ਹੈ ਕਿ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸੰਗਤ ਨੇ ਕਿਰਪਾ ਕੀਤੀ ਹੈ, ਤਾਂ ਮੈਂ ਇਮਾਨਦਾਰੀ ਨਾਲ ਆਪਣੇ ਲੋਕਾਂ ਦੀ ਸੇਵਾ ਕਰਾਂ ਅਤੇ ਉਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਵਾਂ, ਇੰਨੀ ਕੁ ਭਾਵਨਾ ਜੀ। ਸੋਸ਼ਲ ਮੀਡੀਆ 'ਤੇ ਟ੍ਰੋਲ ਵੀ ਬਹੁਤ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭੂਮਿਕਾ ਰਹੀ ਆ, ਵਿਰੋਧੀ ਵੀ ਇਸ 'ਤੇ ਕਿੰਤੂ ਪਰੰਤੂ ਕਰਦੇ ਨੇ, ਕਿਵੇਂ ਜੱਜ ਕਰਦੇ ਹੋ? ਦੇਖੋ ਵਿਰੋਧੀਆਂ ਨੇ ਤਾਂ ਕਰਨਾ ਹੀ ਆ ਜੀ, ਵਿਰੋਧੀਆਂ ਨੇ ਫੋਟੋਆਂ ਐਡਿਟ ਕਰਕੇ ਮਿਰਚਾਂ ਵਾਲੀ ਫੋਟੋ ਹਟਾ ਕੇ, ਮਿਰਚਾਂ ਹਟਾ ਕੇ ਉੱਤੇ ਕੱਛੂ ਗੁੰਮਾ ਬਿਠਾ ਤਾ, ਠੀਕ ਹੈ ਜੀ, ਜਾਂ ਇੱਕ ਅਤੇ ਮਗਰਮੱਛ ਲਾ ਤਾ, ਬੜਾ ਕੁਛ ਕੀਤਾ, 3-4 ਫੋਟੋਆਂ ਉਹਨਾਂ ਨੇ ਐਡਿਟ ਕੀਤੀਆਂ ਨੇ, ਕੁਛ ਫੋਟੋਆਂ ਓਰੀਜਨਲ ਨੇ, ਕਿੰਤੂ ਪਰੰਤੂ ਕੀਤਾ ਮੈਂ ਕਿਉਂ ਦੇਖ ਰਿਹਾ। ਸੋ ਵਿਰੋਧੀਆਂ ਦਾ ਕੰਮ ਹੈ ਜੀ ਕਰਨਾ, ਅਸੀਂ ਕੰਮ ਕਰਨ ਵਾਲੇ ਬੰਦੇ ਹਾਂ, ਜਦੋਂ ਆਪਾਂ ਕੰਮ ਕਰਦੇ ਹਾਂ ਸਹਿਜ ਸੁਭਾਅ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫੋਟੋਆਂ ਹੁੰਦੀਆਂ ਨੇ, ਪਰ ਉਹ ਫੋਟੋਆਂ ਨੂੰ ਟਾਰਗੇਟ ਕਰਕੇ ਤੁਸੀਂ ਬਾਕੀ ਗੱਲਾਂ ਨੂੰ ਭੁੱਲ ਜਾਣਾ, ਗਰਾਊਂਡ ਲੈਵਲ 'ਤੇ ਤੁਸੀਂ ਵਿਧਾਨ ਸਭਾ ਨਾਭਾ ਦੇ ਵਿੱਚ ਪਤਾ ਕਰੋ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਨੇ, ਜਿਵੇਂ ਵਜੀਦਪੁਰ ਵਾਲਾ ਪਹਾੜ ਅਗਰ ਕਿਤੇ ਉਹ ਨਾ ਡੱਟਦਾ ਮੁਰੇ ਸੱਚੇ ਪਾਤਸ਼ਾਹ ਕ੍ਰਿਸ਼ਨ ਭਗਵਾਨ ਮਹਾਰਾਜ ਦੀ ਕਿਰਪਾ ਨਾ ਹੁੰਦੀ, ਤਾਂ ਉਹਦੇ ਕੰਢੇ 'ਤੇ ਜਿਹੜੀਆਂ 2000 ਤੋਂ ਉੱਪਰ ਗਾਵਾਂ ਜਿਹੜੀਆਂ ਜੀ, ਜਿਹੜੀਆਂ ਬਿਲਕੁਲ ਗਊਸ਼ਾਲਾ ਨਾਲ ਹੈ, ਉਹ ਗਾਵਾਂ ਜਿਹੜੀਆਂ ਸੀਗੀਆਂ ਜੀ ਉਹ ਮਰ ਸਕਦੀਆਂ ਸੀਗੀਆਂ, ਪਾਣੀ ਆਲਰੇਡੀ ਚਲੇ ਗਿਆ ਸੀ ਉੱਤੇ, 20 ਤੋਂ 25 ਪਿੰਡ ਜਿਹੜੇ ਆ ਪ੍ਰਭਾਵਿਤ ਹੁੰਦੇ। ਸੋ ਅਸੀਂ ਤਾਂ ਉਸ ਭਾਵਨਾ ਨਾਲ ਕੰਮ ਕੀਤਾ ਜੀ। ਹੁਣ ਕੋਈ ਕਵੇ ਜੀ ਇੱਥੇ ਹੜ੍ਹ ਨਹੀਂ ਆਏ ਜੀ, ਇਹ ਫੇਕ ਹੈ ਜੀ ਫਲਾਣਾ, ਇਹ ਸਾਰੀਆਂ ਚਲੰਤ ਗੱਲਾਂ ਨੇ, ਜਿਨ੍ਹਾਂ ਦੇ ਵਿੱਚ ਕੋਈ ਨਿਰਾਧਾਰ ਹੈ, ਕੋਈ ਸੱਚਾਈ ਨਹੀਂ ਗੀ। ਨਾਭਾ ਦੇ ਲੋਕਾਂ ਨੂੰ ਪੁੱਛੋ ਆ ਕੇ ਤੁਸੀਂ ਕਿ ਜੀ ਦੇਵ ਮਾਨ ਨੇ ਕੀ ਕੀਤਾ, ਦੇਵ ਮਾਨ ਕੀ ਕਰਦਾ ਜੀ। ਆਪਣੇ ਹਲਕੇ ਲਈ ਤਾਂ ਅਸੀਂ ਕਰ ਹੀ ਰਹੇ ਹਾਂ ਜੀ ਕੰਮ, ਬਾਕੀ ਜ਼ਿਲ੍ਹਾ ਪਟਿਆਲਾ ਦੇ ਜਿੰਨੇ ਹੋਰ ਹਲਕੇ ਨੇ ਜੀ, ਚਾਹੇ ਉਹ ਘਨੌਰ ਹਲਕਾ, ਚਾਹੇ ਸਨੌਰ ਹੈ, ਚਾਹੇ ਸਮਾਣਾ, ਚਾਹੇ ਛਤਰਾਣਾ, ਚਾਹੇ ਪਟਿਆਲਾ, ਚਾਹੇ ਪਟਿਆਲਾ ਦਿਹਾਤੀ ਹੈ, ਚਾਹੇ ਰਾਜਪੁਰ ਹੈ, ਉਹਨਾਂ ਹਲਕਿਆਂ ਦੇ ਵਿੱਚ ਵੀ ਅਸੀਂ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਨੇ ਤਿਆਰ ਕਰ ਰਹੇ ਹਾਂ। 35 ਕਿਲੋ ਦੀ ਇੱਕ ਕਿੱਟ ਆ, ਜਿਹਦੇ ਵਿੱਚ 21 ਕਿਸਮ ਦਾ ਰਾਸ਼ਨ ਹੈ ਜਿਹੜਾ ਜੀ ਉਹ ਹੈਗਾ। ਅਸੀਂ 500 ਕਿੱਟ ਤਿਆਰ ਕਰ ਲਈ, ਮੇਰਾ ਟਾਰਗੇਟ 2000 ਕਿੱਟ ਦਾ ਜੀ। 500 ਕਿੱਟ ਜਿਹੜੀ ਹੈ ਜੀ ਉਹ 10 ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ, ਔਰ ਉਹ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਇਆ ਦਿੱਤਾ ਜੀ। ਬਾਕੀ ਦਾਨੀ ਸੱਜਣਾਂ ਨੂੰ ਬੇਨਤੀ ਕਰਕੇ ਕੋਈ ਚੌਲ ਦੇ ਰਿਹਾ, ਕੋਈ ਆਟਾ ਦੇ ਰਿਹਾ, ਕੋਈ ਸਰ੍ਹੋਂ ਦਾ ਤੇਲ ਦੇ ਰਿਹਾ, ਕੋਈ ਹੋਰ ਚੀਜ਼ ਦੇ ਰਿਹਾ ਜੀ, ਉਹ ਸਾਰੀਆਂ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਜਿਹੜਾ ਤੁਸੀਂ ਵਿਜ਼ੂਅਲ ਦੇਖ ਰਹੇ ਹੋ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਸੱਜਣਾਂ ਵੱਲੋਂ ਦਾਨ ਕੀਤੀਆਂ ਗਈਆਂ ਨੇ। ਮੈਂ ਸਭ ਦਾ ਧੰਨਵਾਦ ਕਰਦਾ ਔਰ ਹਰ ਇੱਕ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੱਛਰਦਾਨੀਆਂ, ਮੰਜੇ, ਕਿਉਂਕਿ ਸੋਫੇ ਬੈੱਡ ਖਰਾਬ ਹੋ ਗਏ, ਸੌਣ ਲਈ ਜਗ੍ਹਾ ਹੈ ਨਹੀਂ, ਔਰ ਦਵਾਈਆਂ ਜਿਹੜੀਆਂ ਨੇ ਮੈਡੀਸਨ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਜਿਹੜਾ ਜੀ ਗੁਰੂ ਘਰ ਦੇ ਵਿੱਚ ਅਰਦਾਸ ਵੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਪੰਜਾਬ ਦੇ ਵਿੱਚ ਬਹੁਤ ਤਰਸਯੋਗ ਹਾਲਤ ਹੈ ਕਿ ਇੰਦਰ ਦੇਵਤਾ ਮਿਹਰ ਕਰਨ, ਉਹ ਵੀ ਅਰਦਾਸ ਅਸੀਂ ਕੀਤੀ ਹੈ। ਸੋ ਕੁੱਲ ਮਿਲਾ ਕੇ ਇਹ ਭਾਵਨਾ ਕਿ ਪੰਜਾਬ ਲਈ ਕੰਮ ਕੀਤਾ ਜਾਵੇ, ਆਪਣੇ ਲੋਕਾਂ ਲਈ ਕੰਮ ਕੀਤਾ ਜਾਵੇ। ਜਿਹੜੇ ਵਿਰੋਧੀ ਨੇ ਜੀ, ਵਿਰੋਧੀ ਏਸੀ ਕਮਰੇ 'ਚ ਬਹਿ ਕੇ ਸਿਰਫ ਪੋਸਟਾਂ, ਉਹ ਵੀ ਆਪ ਨੇ ਜੀ ਆਪਣੇ ਚੇਲੇ ਬਾਲਕਿਆਂ ਤੋਂ ਪੋਸਟਾਂ ਪਾਉਂਦੇ, ਪਰ ਫਿਰ ਵੀ ਮੈਂ ਉਹ ITI ਸੈੱਲ ਦਾ ਧੰਨਵਾਦ ਕਰਦਾ ਜਿਹੜੇ ਘਰ ਬਹਿ ਕੇ ਮੇਰੀ ਪ੍ਰਮੋਸ਼ਨ ਕਰ ਰਹੇ ਆ, ਮੇਰੀ ਪਬਲਿਸਿਟੀ ਵਧਾ ਰਹੇ ਆ, ਤਾਂ ਕਿ ਘਰ ਘਰ 'ਚ ਪਤਾ ਲੱਗ ਜਾਵੇ ਵੀ ਦੇਵ ਮਾਨ ਕੌਣ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।